हुकूमत नहीं साथ देंदी सर, नो सर, ਸਾਡੇ ਕੋਲ ਸਕਾਫਤ ਦਾ ਮਿਨਿਸਟਰ ਹੀ ਕੋਈ ਨਹੀਂ ਸਰ। ਨੈਸ਼ਨਲ ਅਵਾਰਡ ਅਨਾਉਂਸ ਹੋ ਗਿਆ। ਸੋ ਵਾਟ ਸ਼ੁੱਡ ਆਈ ਡੂ ਕਿ ਸਕਾਫਤ ਦਾ ਮਿਨਿਸਟਰ ਹੀ ਨਹੀਂ ਹੈ ਸਰ। ਇਮਰਾਨ ਖਾਨ ਸਾਹਿਬ ਦੀ ਗਵਰਨਮੈਂਟ ਨੂੰ ਨਹੀਂ ਕਰਨਾ ਚਾਹੁੰਦੇ ਤੇ ਸਾਨੂੰ ਜ਼ਿਆਦਾ ਉਮੀਦਾਂ ਨੇ ਇਹਨਾਂ ਕੋਲੋਂ। ਜਿਹਦੇ ਕੋਲ ਜ਼ਿਆਦਾ ਉਮੀਦ ਹੋਵੇ ਉਹ ਜਦੋਂ ਬੇਈਮਾਨੀ ਕਰੇ ਫਿਰ ਬੜਾ ਦੁੱਖ ਹੁੰਦਾ ਸਰ। ਅਸਲਾਮ ਅਲੈਕੁਮ, ਸਾਡੇ ਨਾਲ ਇਸ ਟਾਈਮ ਚੱਲ ਮੇਰਾ ਪੁੱਤ ਪਾਰਟ 2 ਦੀ ਪੂਰੀ ਕਾਸਟ ਜਿਹੜੀ ਪਾਕਿਸਤਾਨੀ ਫਨਕਾਰਾਂ ਤੋਂ ਮੁਸ਼ਤਮਿਲ ਹੈਗੀ ਉਹ ਮੌਜੂਦ ਨੇ ਤੇ ਅਸੀਂ ਗੱਲ ਕਰਾਂਗੇ इफ्तखार ठाकुर साहब ਨਾਲ ਪਹਿਲੇ ਉਸ ਤੋਂ ਬਾਅਦ ਦੀਗਰ ਲੋਕਾਂ ਨਾਲ ਵੀ ਗੱਲ ਕਰਾਂਗੇ। ਅਸਲਾਮ ਅਲੈਕੁਮ ਸਰ। ਅਸਲਾਮ ਅਲੈਕੁਮ ਜੀ, ਬਿਸਮਿਲ੍ਲਾ ਰਹਿਮਾਨ ਰਹੀਮ। ਅਗਰ ਪਾਕਿਸਤਾਨ ਵਿੱਚ ਯਕੀਨਨ ਇਹ ਫਿਲਮ ਅੱਜ ਰਿਲੀਜ਼ ਹੋਈ ਹੈ ਤੇ ਉਹਦਾ ਕ੍ਰੈਡਿਟ ਤਮਾਮ ਨੂੰ ਤੇ ਜਾਂਦਾ ਹੈ, ਲੇਕਿਨ ਇਫਤਖਾਰ ਠਾਕੁਰ ਸਾਹਿਬ ਨੂੰ ਜ਼ਰੂਰ ਜਾਂਦਾ ਹੈ ਜਿਨ੍ਹਾਂ ਨੇ ਨਾ ਸਿਰਫ ਮੀਡੀਆ ਸੋਸ਼ਲ ਮੀਡੀਆ ਬਲਕਿ ਹਕੂਮਤੀ ਐਵਾਨਾਂ ਤੇ ਜਿਹੜਾ ਨਾ ਉਹ ਆਵਾਜ਼ ਬੁਲੰਦ ਕੀਤੀ ਤੇ ਅੱਜ ਕਿੰਨਾ ਖੁਸ਼ ਹੋ ਮੈਂ ਜਿਵੇਂ ਕਿਹਾ ਕਿ ਨਾਸਰ ਚਨੋਟੀ ਸਾਹਿਬ ਅੱਜ ਤੁਹਾਡੇ ਉੱਤੇ ਚਾਂਦ ਰਾਤ ਹੈ। ਇਸੇ ਤਰ੍ਹਾਂ ਕੋਈ ਸ਼ੱਕ ਨਹੀਂ ਸਰ, ਵਾਕਈ ਚਾਂਦ ਰਾਤ ਹੈ ਔਰ ਬੜੇ ਖੁਸ਼ ਹੈਗੇ ਹਾਂ ਔਰ ਬੜਾ ਫਖਰ ਹੋ ਰਿਹਾ ਹੈ ਕਿ ਪਾਕਿਸਤਾਨ ਦੀ ਫਿਲਮ ਇੰਡਸਟਰੀ ਦੇ ਜਿੰਨੇ ਨਾਮਵਰ ਲੋਕ ਨੇ ਉਹ ਸਾਰੇ ਇਸ ਵਕਤ ਇੱਥੇ ਮੌਜੂਦ ਨੇ। ਇਹਦਾ ਮਤਲਬ ਹੈ ਕਿ ਕੋਈ ਗੱਲ ਵੱਡੀ ਹੋਣ ਵਾਲੀ ਹੈ। ਪੰਜਾਬੀ ਫਿਲਮ ਔਰ ਪੰਜਾਬੀ ਦੇ ਜਿਹੜੇ ਸਭ ਤੋਂ ਵੱਡੇ ਸ਼ਾਇਰ ਨੇ ਬਾਬਾ ਨਜ਼ਮੀ ਸਾਹਿਬ ਸਾਡੇ ਕੋਲ ਮੌਜੂਦ ਨੇ, ਸਫਦਰ ਮਲਕ ਸਾਹਿਬ ਨੇ, ਸੂਦੀ ਬੜ ਸਾਹਿਬ ਨੇ, ਰਾਸ਼ਦ ਸਾਹਿਬ ਨੇ, ਇਹ ਦੇਖੋ ਪਿੱਛੇ ਮੇਰੇ ਆ ਚੀਮਾ ਸਾਹਿਬ ਕੋਲ ਉੱਤੇ ਨੇ, ਸਾਰੇ ਮਾਸ਼ਾਅੱਲਾ ਮੌਜੂਦ ਨੇ। ਇਹਦਾ ਮਤਲਬ ਹੈ ਕਿ ਕੋਈ ਗੱਲ ਅੱਗੇ ਵਧਣ ਜਾ ਰਹੀ ਹੈ ਪਾਕਿਸਤਾਨ ਫਿਲਮ ਇੰਡਸਟਰੀ ਦੇ। ਫਿਲਮਾਂ ਬਣਨ ਦੇ ਵਿੱਚ ਜਿਹੜਾ ਗੈਪ ਆਇਆ ਸੀ, ਜਿਹੜਾ ਬਬਲ ਆਇਆ ਸੀ, ਉਹ ਖਤਮ ਹੋਣ ਜਾ ਰਿਹਾ ਸਰ ਇਨਸ਼ਾਅੱਲਾ। ਚਿਕਨ ਸ਼ਾਸ਼ਲਿਕ ਖਾ ਲਿਆ? ਚਿਕਨ ਸ਼ਾਸ਼ਲਿਕ ਕਿਤੇ ਖਾਣ ਦਿੱਤਾ, ਉਹ ਕਹਿੰਦੇ ਮੂੰਹ ਚਪੇੜਾਂ ਖਾਣ ਵਾਲਾ। ਅੱਛਾ ਸਰ, ਕਿੰਨੀ ਮੁਸ਼ਕਿਲ ਆਈ ਪਾਰਟ 1 ਵਿੱਚ ਤੁਸੀਂ ਨਾਕਾਮ ਰਹੇ ਰਿਲੀਜ਼ ਕਰਾਉਣ ਵਾਸਤੇ, ਪਾਰਟ 2 ਵਿੱਚ ਕਿੰਨੀ ਆਸਾਨੀ ਹੋਈ ਜਾਂ ਮੁਸ਼ਕਿਲ? ਸਰ ਮੁਸ਼ਕਿਲ ਹੁਣ ਕੋਈ ਨਹੀਂ ਹੈਗੀ, ਇਹ ਸਿਰਫ ਇਹ ਵੇ ਕਿ ਪਾਰਟ 1 ਚੂੰਕਿ ਐਮਾਜ਼ੋਨ ਪ੍ਰਾਈਮ ਦੇ ਉੱਤੇ ਮੌਜੂਦ ਨੇ, ਸਾਰਿਆਂ ਨੇ ਦੇਖ ਲਿਆ, ਉਹਦੀ ਕੰਟੀਨਿਊਸ਼ਨ ਦੇ ਵਿੱਚ ਲੋਕ ਪਾਰਟ 2 ਦੇਖਣਾ ਚਾਹੁੰਦੇ ਨੇ। ਅਸੀਂ ਪਾਰਟ 2 ਤੋਂ ਇਸ ਵਾਸਤੇ ਸ਼ੁਰੂ ਕਰ ਰਹੇ ਹਾਂ, ਅੱਗੇ ਪਾਰਟ 3 ਲੱਗੇਗੀ, ਚੱਲ ਮੇਰਾ ਪੁੱਤ ਪਾਰਟ 3 ਲੱਗੇਗੀ, 4 ਲੱਗੇਗੀ, ਪਾਣੀ 'ਚ ਮਦਾਣੀ ਲੱਗੇਗੀ, ਅਕਲ ਦੇਣ ਲੱਗੇਗੀ, ਚਿਕੜ 'ਚ ਵੱਟਾ ਲੱਗੇਗੀ, ਔਰ ਸਫਦਰ ਮਲਕ ਸਾਹਿਬ ਦੀ ਇੱਕ ਬੜੀ ਖੂਬਸੂਰਤ ਫਿਲਮ ਤਿਆਰ ਪਈ ਹੈ, ਬਾਜਰੇ ਦੀ ਰਾਖੀ ਲੱਗੇਗੀ। ਇਹ ਸਾਰੀ ਕੰਟੀਨਿਊਸ਼ਨ ਹੈ ਸਰ ਪੰਜਾਬੀ ਫਿਲਮ ਦੀ। ਕਿਸੇ ਕੋਲੋਂ ਕੋਈ ਸ਼ਿਕਾਇਤ ਤਾਂ ਨਹੀਂ ਹੈਗੀ ਤੁਹਾਨੂੰ? ਹੁਣ ਕੋਈ ਸ਼ਿਕਾਇਤ ਨਹੀਂ, ਸਿਰਫ ਹਕੂਮਤ ਕੋਲ ਸ਼ਿਕਾਇਤ ਹੈ ਔਰ ਉਹ ਮੈਨੂੰ ਰਹੇਗੀ, ਕਿਉਂਕਿ ਗਵਰਨਮੈਂਟ ਸਾਥ ਨਹੀਂ ਦਿੰਦੀ ਸਰ, ਗਵਰਨਮੈਂਟ ਬੇਈਮਾਨੀ ਕਰਦੀ ਹੈ, ਗਵਰਨਮੈਂਟ ਮੁਨਾਫਕਤ ਕਰਦੀ ਹੈ ਸਰ, ਹਕੂਮਤ ਨਹੀਂ ਸਾਥ ਦਿੰਦੀ ਸਰ, ਨੋ ਸਰ, ਬਿਲਕੁਲ ਨਹੀਂ ਸਰ, ਨਹੀਂ ਦਿੰਦੀ ਸਰ। ਸਰ ਸਾਰੇ ਅਸੀਂ ਮਿਲ ਕੇ ਮਿਹਨਤ ਕਰਨੇ ਹਾਂ ਅਤੇ ਤਾਂ ਜਾ ਕੇ ਕਿਧਰੇ ਗੱਲ ਸੁਣਨੇ ਨੇ, ਲੇਕਿਨ ਅਮਲੀ ਤੌਰ 'ਤੇ ਉਹ 100% ਨਹੀਂ ਕਰਦੀ ਸਰ, ਕਿਧਰੇ ਨਾ ਕਿਧਰੇ ਬੇਈਮਾਨੀ ਕਰਦੀ। ਇਮਰਾਨ ਖਾਨ ਸਾਹਿਬ ਦੀ ਗੌਰਮੈਂਟ ਨੂੰ ਨਹੀਂ ਕਰਨਾ ਚਾਹੁੰਦੇ ਤੇ ਸਾਨੂੰ ਜ਼ਿਆਦਾ ਉਮੀਦਾਂ ਨੇ ਇਹਨਾਂ ਕੋਲੋਂ। ਜਿਹਦੇ ਕੋਲ ਜ਼ਿਆਦਾ ਉਮੀਦ ਹੋਵੇ ਉਹ ਜਦੋਂ ਬੇਈਮਾਨੀ ਕਰੇ ਫਿਰ ਬੜਾ ਦੁੱਖ ਹੁੰਦਾ ਸਰ। ਸਕਾਫਤੀ ਲੈਵਲ 'ਤੇ ਅਸੀਂ ਬੜੇ ਕਮਜ਼ੋਰ ਹਾਂ ਸਰ, ਸਾਡੇ ਕੋਲ ਸਕਾਫਤ ਦਾ ਮਿਨਿਸਟਰ ਹੀ ਕੋਈ ਨਹੀਂ ਸਰ। ਨੈਸ਼ਨਲ ਅਵਾਰਡ ਅਨਾਉਂਸ ਹੋ ਗਿਆ। ਸੋ ਵਾਟ ਸ਼ੁੱਡ ਆਈ ਡੂ ਕਿ ਸਕਾਫਤ ਦਾ ਮਿਨਿਸਟਰ ਹੀ ਨਹੀਂ ਹੈ ਸਰ? ਠੀਕ ਹੈ, ਸਿਆਲ ਅਹਿਮਦ ਕਾਸਤਰੋ ਕਾਸਤਰੋ ਸਾਹਿਬ ਹੁਣ ਆਏ ਨੇ ਸਰ, 2-4-6 ਦਿਨ ਹੋਏ ਨੇ ਸਰ, ਕੱਲ੍ਹ ਮੈਨੂੰ ਉਹਨਾਂ ਨੇ ਕਾਲ ਕਰਕੇ ਮੈਨੂੰ ਉਹਨਾਂ ਨੇ ਕਿਹਾ ਕਿ ਹਾਂਜੀ ਦੱਸੋ ਕੀ ਕਰਨਾ, ਅੱਧੇ ਘੰਟੇ 'ਚ ਕੀ ਕਰ ਸਕਦੇ, ਪੌਣੇ ਘੰਟੇ 'ਚ ਫਿਲਮ ਬਣ ਸਕਦੀ ਹੈ। ਅੱਛਾ ਸਰ, ਪਾਰਟ 2 ਰਿਲੀਜ਼ ਹੋ ਗਿਆ ਤੇ ਜਿਹੜੇ ਭਾਰਤੀ ਪੰਜਾਬ ਦੇ ਆਰਟਿਸਟ ਨੇ ਅੱਜ ਕਿੰਨੇ ਖੁਸ਼ ਨੇ ਪਾਕਿਸਤਾਨ ਵਿੱਚ ਫਿਲਮ ਰਿਲੀਜ਼? ਬੜੇ ਖੁਸ਼ ਨੇ ਸਰ, ਉਹਨਾਂ ਦੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਮੈਸੇਜਸ ਤੇ ਦੇਖੋ ਕਿੰਨੇ ਮੈਸੇਜਸ ਉਹਨਾਂ ਦੇ ਆ ਰਹੇ ਨੇ, ਬੜੇ ਹੈਪੀ ਨੇ, ਅਲਹਮਦੁਲਿਲਾ ਪੂਰੀ ਸਪੋਰਟ ਦੇ ਵਿੱਚ ਨੇ ਤੇ ਅੱਲਾ ਕਰੇਗਾ ਸਭ ਠੀਕ ਹੋਏਗਾ। ਹਾਂਜੀ ਸਫਦਰ ਮਲਿਕ ਸਾਹਿਬ, ਤੁਸੀਂ ਦੱਸੋ ਠਾਕੁਰ ਸਾਹਿਬ ਨੇ ਉਹ ਕੰਮ ਕਰ ਦਿਖਾਇਆ ਜਿਹਦੀ ਤਮਾਮ ਆਰਟਿਸਟ ਜਿਹੜੀਆਂ ਉਹ ਉਮੀਦ ਕਰ ਰਹੇ ਸਨ, ਭਾਰਤੀ ਪੰਜਾਬ ਦੇ ਲੋਕ ਤਿਆਰੀ ਕਰ ਰਹੇ ਸਨ ਕਿ ਪੰਜਾਬ ਵਿੱਚ ਫਿਲਮ ਰਿਲੀਜ਼ ਹੋਵੇ। ਪਾਰਟ 1 ਨਹੀਂ ਰਿਲੀਜ਼ ਹੋ ਸਕੀ, ਪਾਰਟ 2 ਅਸੀਂ ਦੇਖ ਰਹੇ ਹਾਂ, ਇਨਸ਼ਾਅੱਲਾ ਅੱਜ ਬਹੁਤ ਅੱਛਾ ਰਿਵਿਊ ਵੀ ਮਿਲੇਗਾ ਦੇਖਣੇ ਕੋ। ਤੁਸੀਂ ਪੰਜਾਬੀ ਫਿਲਮਾਂ ਨੂੰ ਜਿਹੜਾ ਇੰਨੀ ਦੇਰ ਬਾਅਦ ਇਹ ਕਿਸਮ ਦੇ ਚੱਲ ਮੇਰਾ ਪੁੱਤ ਪਾਰਟ 2 ਦੀ ਸੂਰਜ ਰਿਵਾਈਵਲ ਹੋ ਗਿਆ, ਤੁਸੀਂ ਕੀ ਸਮਝਦੇ ਹੋ ਇਹ ਪੰਜਾਬੀ ਕੰਟੈਂਟ ਨੂੰ ਕਿੰਨਾ ਪੁਸ਼ ਕਰੇਗੀ ਇਹ ਫਿਲਮ? ਬੇਸਿਕਲੀ ਇਹ ਹੀ ਫਿਲਮ ਜਿਹੜੀ ਨਾ ਪੰਜਾਬੀ ਫਿਲਮਾਂ ਨੂੰ ਇੰਪਰੂਵ ਕਰੇਗੀ, ਕਿਉਂਕਿ ਨਾ ਪ੍ਰੋਡਕਸ਼ਨ ਵਾਈਜ਼ ਵੀ, ਸਕ੍ਰਿਪਟ ਪ੍ਰੋਡਕਸ਼ਨ ਵਾਈਜ਼ ਵੀ, ਫਿਲਮ ਵਾਈਜ਼ ਵੀ, ਔਰ ਸਾਡੇ ਫਨਕਾਰਾਂ ਜਿਨ੍ਹਾਂ ਨੇ ਉੱਥੇ ਬਾਹਰ ਕੰਮ ਕੀਤਾ, ਬੜੀ ਗੱਲ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਰਿਲੀਜ਼ ਹੋਵੇ। ਕਈ ਲੋਕ ਐਸੇ ਮੁਨਾਫਕ ਸਨ ਜਿਨ੍ਹਾਂ ਨੇ ਲਿਖਿਆ ਕਿ ਜੀ ਇਹ ਫਿਲਮ ਨਹੀਂ ਰਿਲੀਜ਼ ਹੋਣੀ ਚਾਹੀਦੀ। ਰਾਸ਼ਦ ਸਾਹਿਬ, ਇਸ ਰੁੱਖ ਆ ਜਾਣਾ ਤੁਸੀਂ, ਮੈਂ ਸਵਾਲ ਕਰ, ਫਿਲਮ ਉਹਨਾਂ ਨੇ ਬੈਨ ਕੀਤੀ ਤੇ ਨੱਸ ਗਏ ਸਾਰੇ ਦੇ ਸਾਰੇ, ਇਹ ਉਨਕੇ ਲਈ ਬਣਾਏ ਥੇ ਆਪਨੇ? ਆਪ ਆਪਣੀ ਜ਼ਮੀਨ ਸਾਡੀ ਸ਼ਨਾਖਤ, ਮੈਨੂੰ 38 ਸਾਲ ਪਹਿਲੇ ਵਾਇਸ ਆਫ ਅਮੈਰੀਕਾ ਜੋਬ ਮਿਲਦੀ ਸੀ, ਮੇਰੇ ਸਾਰੇ ਯਾਰ, ਮੈਂ ਨਹੀਂ ਗਿਆ ਥਾ, ਮੇਰੀ ਸ਼ਨਾਖਤ ਮੁਝੇ ਆਪਣੀ ਮੇਰੀ ਜ਼ਮੀਨ ਹੈ, ਇੱਥੇ ਅਸੀਂ ਕੀਤੀ ਹੈ ਨਾ, ਦੁਨੀਆ ਜਾਣਦੀ ਯਾਰ, ਆਪ ਹਮੇ ਫੈਸਿਲਿਟੀਜ਼ ਨਹੀਂ ਦੇਤੇ। ਜਿਸ ਤਰ੍ਹਾਂ ਰਾਸ਼ਦ ਸਾਹਿਬ ਗੱਲ ਕਰਦੇ ਨੇ, ਅਸੀਂ ਇਹਨਾਂ ਦੇ ਬੱਚੇ ਹਾਂ, ਬੜਾ ਅੱਛਾ ਲੱਗਦਾ ਇਹਨਾਂ ਨਾਲ ਗੱਲ ਕਰਕੇ, ਇਹਨਾਂ ਨੇ ਹਮੇਸ਼ਾ ਹਰ ਪਾਕਿਸਤਾਨੀ ਨੂੰ ਪ੍ਰਮੋਟ ਕੀਤਾ, ਲੇਕਿਨ ਤੁਹਾਡੇ ਸਫਦਰ ਮਲਿਕ ਸਾਹਿਬ ਵੀ ਜਾਣਦੇ ਨੇ, ਤੁਹਾਡੇ ਇੱਕ ਆਰਟਿਸਟ ਨੇ
जिन्हों का बड़ा नाम है उन्होंने अगर ट्वीट हुए तो खान साहब भी देखते हैं पढ़ते भी ने। शान साहब ने कहा कि गलत है, नहीं रिलीज होना चाहिए। नो प्रॉब्लम, अगर उन्होंने किया है तो हो सकता है वो कोई ऐसी बात सोच रहे हो, हम सारे मिलकर उनको मना लेंगे, वो हमारे भाई हैं, वो सारे हमारी इन काविशों में शामिल रहते हैं सर, कोई ऐसी बात नहीं, हो जाता है कोई ना कोई नेगेटिव पहलू आ जाता है, लेकिन नो प्रॉब्लम सर, कोई शिकायत नहीं, शान कोई शिकायत नहीं है सर, वो कल को हमारे साथ खड़े होंगे इंशाल्लाह। देखिए 1984 में 1197 सिनेमा थे पाकिस्तान में, आज 87 स्क्रीन है, हमने कोई अच्छा तो नहीं किया इस सिनेमा के साथ, अगर हुकूमत मिल जाती और सारे हम मिल जाते तो आज 13,000 सिनेमे होने चाहिए थे पाकिस्तान के अंदर। तो इंशाल्लाह अब भी कोई डुलियां बेरां का कुछ नहीं किया, असी चुन लांगे, असी आन करीब पाकिस्तान 12-13,000 स्क्रीन बनावांगे। हाँ जी बाबा जी, इन्होंने सामने की कहना चाहोगे अज दा फिल्म दे हवाले से? मैं जी जिन्ने भी इस फिल्म दे आर्टिस्ट ने, सब तो पहला तो उन्होंने मुबारकबाद इस गल दी कि फिल्म पंजाबी दी अज लाहौर दे विच लग रही, इस तो वड्डी होर गल खुशी वाली गल कोई नहीं मौजूद है दे विच, क्योंकि साडे बच्चे तरस गए ने कि असीं सिनेमे च कदों फिल्म देखांगे, टीवी शीवी यूट्यूब वगैरह से वेखते हैं, लेकिन जोड़ा मज़ा स्क्रीन पर आता वह इन्होंने मज़ा नहीं आता ज स्क्रीन पर जिस चीज़ वेख। तो मैं इन सारे जिन्हें भी दोस्त ने फिर एक बार और पूरे लेंदे चढ़ते पंजाब नू, पूरे पंजाब नू मुबारकबाद देना कि यह फिल्म लगी है, इनू देखो और अपना मज़ा लवो, जिंदगी दियाँ बहुत सारिया चीज़ा हयाती दियाँ ये शामिल होंगे, हंसना खेडना एक जिंदगी, लिहाजा आओ पैसों खेडो फिल्म देखो। अच्छा भाईजान, और भी लोग इंतजार कर रहे हैं, कमेंट दो आज के दिन की, आज के दिन के हवाले नाल यकीन तुहाडे से भी चांद रात ही आज जी। बिल्कुल मेरे पास भी चांद रात है, इंशाल्लाह नैक्सट मूवी मेरी अपनी जाती है जो हाई साहब विच ने अकल दे दे मूवी, और साढ़े पास चांद रात असी ईद मिली हूँ ठाकुर साहब ने, और मैं तो ईद मिली है और बहुत खबर देते नहीं पहले पहली ईद मना ली, इतने असी देख लेती है, देखो ना पहले देख लेते मुसलमान जी एक दूसरे के सीने के नाल सीना लावे ना सर, उस तो वड्डी ईद कोई नहीं, ईद कोई नहीं, तो असी तो पहले देख लेती सी और अल्लाह का शुक्र है कि अज ओपन हो गया। अजी साहब जदों ही मिलते हैं यही कहते ईद मुबारक, बहुत जबरदस्त, तो पूरी कास्ट नाल नेक ख्वाहिशात, इन्होंने बहुत जबरदस्त काम किया है, तो अज के दिन के हवाले नाल